सत श्री अकाल आई वर्ल्ड टीवी दे विच तुहाडा सब दा स्वागत है। मैं हाँ जसपाल मान ते तुसी देख रहे हो स्पैशल एपीसोड। पंजाब दे विच कल्ले लीडर ही नहीं अजकल चैलेंज करते, इस तो इलावा लंबे चिरा तो कामकाज चलता रहा, चैलेंज होर भी बहुत सारे होंगे। तो उन्होंने विचों एक संस्था जिहड़ी तरक्की सोसायटी पंजाब वह भी चैलेंज करती है, बहुत सारे वहम भरम दूर करती है, बहुत सारे मुद्दे उत्ते वो बोलते हैं, बहुत सारे इस तरह के विषय जिन्हों उत्ते बोलना लाजमी भी हुंदा ते उह जिहे विषयां दे उत्ते वो तर्क दे नाल गल करते हैं। सो इसे विषय उत्ते गलबात करांगे। तो गलबात करने के लिए साडे नाल ने बिंदर सिंह ख्यो वाली जी, बिंदर जी का स्वागत कर लिए। उस तो बाद गल्लां खोलते हैं। लगातार पिछले काफ़ी लंबे चिरां तो लगभग दो दहाकों तो ज़्यादा समा हो गया ये जथेबंदी नाल जुड़े हुए हैं, तो उस तो इलावा बहुत सारे मुद्दे उत्ते होर मुद्दे उत्ते भी बोलते हैं। सो गलबात का सिलसिला अगे वाल तुरी है, पर पहले उन्हों का स्वागत कर लिए। बिंदर जी सत श्रीकाल भाई जी, क्या हाल चाल? सत श्री अकाल जी, बहुत बहुत शुक्रिया जी आई वर्ल्ड टीवी का जी, जिन्होंने सानू आपका पक्ष रखने का मौका दिता, क्योंकि जिहड़ा अजकल दो मतलब साढ़े पिंडां दे विच जां शहरां दे विच वहम भरम अंध विश्वास जी, तो ये बहुत ज़्यादा लोग फसे हुए है। हाँ, लोग फसे भी हुए तो फसाउण दा यतन भी पूरा हुंदा, पूरा कीता जा रहा है। जी जी जी, तो आपां गलबात शुरू करिए जी, कि मतलब चक्कर की है, किवें फसाया किवें जांदा? सब तो पहला आपां उत्थों शुरू कर लीए, क्योंकि सब तो वड्डी गल तां इह ना कि भाई बीमारी पैदा किवें हुंदी है ना, लोकां नूं उलझाया किवें जांदा, इस पासे परचाया किवें जांदा गा, बिल्कुल है ना, उहदीआं उहदीआं मिसालां दे नाल आपां जरूर गल करिए कि उह किवें हुंदा काम शुरू। इह इस तरह हुंदा जी, कुछ टीमां है जिणी कि जिहड़ीआं जिणी कि आउंदीआं, जिवें हुण दिमाग पढ़न वाली गल है, ये दिल्ली तो एक टीम आउंदी है जी, वह उत्थे आके बंदा एक टारगेट करती है, पहला ऑनलाइन उन्होंने जोड़ती है आपदे नाल, फिर वह आके उन्होंने राबता कायम करती है, फिर आके वह दफ्तर खिलाउंदी है जी। तुसीं इस तरह बच्चों का माइंड जानी कि पढ़ना है, जां मान लो भी उन्हां नूं किवें दिमाग खुंडे करन वाली गल है, एक हिसाब दी दिमाग खुंडे करने, पहला तो उन्हां ने एक बंदा लभना भी जिहड़ा बंदा थोड़ा जिहा बोलचाल ठीक ठाक होवे, हां जी बिल्कुल, वी चार बंदे नूं मगर ला ले, मगर ला ले, ते उह बंदा उन्हां ने पटना, फिर उन्हूं कहना भी तैनूं ट्रेनिंग ट्रूनिंग दित्ती, ते फिर तेरा दफ्तर दो दिनां दी उह ट्रेनिंग दे के जांदे आ जी, है क्योंकि इस अपने मलोड दे विच वी आए सी, है और इत्थे दो दिनां दी ट्रेनिंग दे के गए सी, और जिहड़े मुंडे नूं ट्रेनिंग दित्ती सी उहने आपदा जदों कम स्टार्ट कर लिया, जो सानूं पता लग्गिया असीं उहदे कोले गए, वह मित्र बेली सीगा, उन्हूं रिक्वेस्ट की भी यह बिल्कुल गलत है, फ्रॉड है, इस तरह नहीं पढ़िया जा सकता, तैनू भी पता भी जे तू हुण अखां ते पट्टी बन्ह के तो मान लो भी जे अपने आप बंधा तो पता ही, जे असीं बंधदे हाँ तो मान लो नहीं पढ़िया जा सकता, तो उन्हें वह मन ली नाल दी नाल कम बंद करता सीगा जी नाल दी नाल। अच्छा, उस तों बाद कहना भाई नहीं भाव के लोगों ने दिमाग पढ़ना सी, पर तुसीं उसे दा दिमाग खोल दिता कि भाई, हाँ जी बिल्कुल, वो ये ऐ है ना जी भी एक हिसाब दी अगले दे दिमाग ते पट्टी बन देंदे, पर सानू पता है भी जिवें हुण कोई भी जादूगर आउंदा जी, जिवें हुण अपने मलोड दे विच आया सी जादूगर, इहने अखां ते पट्टी बन के मोटरसाइकिल चलाया सी, और असीं भी चलाउणे, साडे बंदे आ जिहड़े उह भी चलाउंदे आ जी। अच्छा, जिथे भी असीं तर्कशीला दा मेला करदे आ असीं पहलां अखां ते पट्टी बन के मोटरसाइकिल चलाउणे आ, और हुंदा की है पट्टी च, पट्टी दा एक हिसाब हुंदा जी, पट्टी दा एक पासे मोटी पट्टी हुंदी है, एक पासे पग वाला कपड़ा लग्या हुंदा जिहदे वी सीधी दीदा, असीं जदों मान लो कोई भी गैसट सद लिया स्टेज दे उपर भी आओ जी पट्टी बन्नो, असीं पहलां उहदे पट्टी बन्न के विखा दिंदे आ मोटा पासा जिहड़ा भी आ देखो जी तुहानूं दीदा तां नहीं, उह कहिंदा नहीं दीदा, तसल्ली हो गई, उह तसल्ली हो जांदी है जी अगले दी, उहनूं नहीं दीदा क्योंकि उह मोटा पासा है, जदों असीं आपदे बंदे दे बंधदे आ तां असीं पतले पासे वाली बांधदे उदों उहनूं दीदा हुंदा, अखां ते पेड़े भी रखदे आ, अखां ते पेड़े रख के एक आपां जिवें अखां घुट लईआं जी पूरीआं, और पेड़े रखते उत्तों दी पट्टी बंधती, उहने इकदम अखां खोलणीआं, खोलणीआं तां पेड़े तां चले जांदे आ, इह इक मान लो समझ लो विज्ञानक है जिन्हों असी अपनाने उस तरह ही, भाव कि प्रैक्टिस की भी थोड़ी जी होनी है, नहीं होना कि भी नहीं, प्रैक्टिस तो जरूरी है। अच्छा, हरेक काम की प्रैक्टिस जरूरी है, ए नहीं है भी मैं कदे नहीं चलाया मोटरसाइकिल मान लो तो मैं हुण चला लूंगा एडे टाइम ही, मैं प्रैक्टिस तो जरूरी है, साडे जादूगर है स्पैशल वो करते हैं काम उदा ही, वह पेड़े वाली चीज़, हाँ जी हाँ बिल्कुल, और जदों असी स्टेज तो उतारते हैं उदो बिल्कुल नहीं दिंदा, मोटरसाइकिल तो बहा दें उदों दिंदा, सारा कुछ साडे मगर मगर वो जाता है पिंड दे विच जां शहर दे विच गेड़ा कढ़दे आ, जिवें जादूगर ये वड्डे करदे आ जिहड़े थिएटरां दे विच करदे आ शो आपदे, उसे तरह दे नाल कोई चक्कर नहीं, विज्ञानक कारना ही उहदे विच सब नूं दींदा, उहनां नूं दींदा हुंदा जी, पूरा दींदा हुंदा, ते मुड़ के जदों स्टेज ते चढ़ाउणे आ उदों फिर असीं उह पट्टी खिच लैंदा आपदी, पेड़े भी आपदीआं अखां ते कर लैंदा, ते जदों मुख मेहमान खोलदा उस पट्टी नूं
ਧੌਪੇੜੇ ਉੱਥੇ ਆਪਦੀ ਥਾਂ 'ਤੇ ਹੀ ਹੁੰਦੇ ਆ। ਅਗਲੇ ਨੂੰ ਇਹ ਲੱਗਦਾ ਯਾਰ ਵਾਕਈ ਮਤਲਬ ਵੀ ਇਹਦੇ 'ਚ ਕੋਈ ਜਾਦੂ ਹੈ, ਕਰਾਮਾਤ ਹੈ ਜਾਂ ਮਤਲਬ ਇੰਪ੍ਰੈਸ ਹੋ ਜਾਂਦੇ ਆ ਬੰਦੇ ਉਸ ਗੱਲ ਤੋਂ। ਪਰ ਹੁੰਦਾ ਵਿਗਿਆਨਿਕ ਕਾਰਨ ਹੈ, ਕੋਈ ਚੱਕਰ ਨਹੀਂ ਗਾ, ਦਿਸਦਾ ਹੁੰਦਾ। ਇਹ ਕਲਾ ਇੱਕ ਜਿਹੜੀ ਮਤਲਬ ਵੀ ਸਿੱਖੀ ਜਾ ਸਕਦੀ ਹੈ। ਜਾਦੂ ਦੇ ਟ੍ਰਿਕ ਮੈਂ ਵੀ ਕਰਦਾ ਰਿਹਾ ਜੀ ਸਕੂਲਾਂ ਦੇ ਵਿੱਚ। ਅਸੀਂ ਕਰਦੇ ਸੀ ਜਾ ਕੇ, ਕਿੱਟ ਲੈ ਕੇ ਆਇਆ ਸੀ ਮੈਂ ਦਿੱਲੀ ਤੋਂ, ਔਰ ਅਸੀਂ ਆਮ ਮੈਂ ਟ੍ਰਿਕ ਕਰਦਾ ਰਿਹਾ। ਫਿਰ ਬੱਚਿਆਂ ਨੂੰ ਦੱਸਦੇ ਸੀ ਵੀ ਕੁਛ ਟ੍ਰਿਕ, ਜਾਨੀ ਕਿ ਵੀ ਇਹ ਆਏ ਹਾਂ। ਪ੍ਰੈਕਟਿਸ ਨਾਲ ਸਾਰਾ ਕੁਛ ਹੋ ਸਕਦਾ। ਮਤਲਬ ਇਕੱਲਾ ਇਹ ਨਹੀਂ ਵੀ ਨੰਬਰ ਬਣਾ ਕੇ ਆਏ ਨੇ ਵੀ ਯਾਰ ਵੀ ਸਾਡੇ 'ਚ ਹੱਥ ਦੀ ਕਲਾ ਜਾਂ ਅਸੀਂ ਜਾਦੂਗਰ ਹਾਂ ਜਾਂ ਸਾਡੇ 'ਚ ਕੋਈ ਅਸੀਂ ਮੰਤਰ ਮੰਤਰ ਵੀ ਦੱਸ ਦੇਣਾ। ਅਸੀਂ ਤਾਂ ਜਾਗਰਤੀ, ਅਸੀਂ ਤਾਂ ਜਾਗਰਤੀ ਕਰਨਾ ਜੀ ਲੋਕਾਂ ਨੂੰ। ਨਹੀਂ ਨਹੀਂ ਮੈਂ ਵੀ ਗੱਲ ਕਹਿ ਰਿਹਾ ਵੀ ਉਸ ਤੋਂ ਬਾਅਦ ਉਹਨੂੰ ਦੱਸ ਵੀ ਦੇਣਾ ਕਿ ਵੀ ਆਹ ਇੱਦਾਂ ਕੀ। ਹਾਂਜੀ ਹਾਂ, ਸਾਰੇ ਜਾਦੂ ਸਾਰੇ ਟ੍ਰਿਕਾਂ ਦਾ ਪਰਦਾਫਾਸ਼ ਨਹੀਂ ਕੀਤਾ ਜਾ ਸਕਦਾ, ਪਰ ਕੁਛ ਟ੍ਰਿਕਾਂ ਦਾ ਕੀਤਾ ਜਾ ਸਕਦਾ। ਯਾਨੀ ਜਿਹੜੇ ਅਸੀਂ ਕਰ ਦਿੰਦੇ ਹਾਂ ਉਹਨਾਂ ਸਾਹਮਣੇ ਵੀ, ਜਿਹੜੇ ਤੁਸੀਂ ਘਰ ਜਾ ਕੇ ਵੀ ਆਪਦੇ ਬੱਚੇ ਉਹ ਕਰ ਸਕਦੇ ਹੋ, ਮਤਲਬ ਬਣਾ ਕੇ ਆਪਦੇ ਹੱਥੀਂ ਵੀ ਟ੍ਰਿਕ ਬਣਾਏ ਜਾ ਸਕਦੇ। ਔਰ ਜਿਵੇਂ ਬੰਗਾਲ, ਆਪਾਂ ਨੇ ਪੱਛਮੀ ਬੰਗਾਲ ਦਾ ਜਿਹੜਾ ਜਾਂ ਮੰਨ ਲਓ ਜਾਦੂ ਹੈ, ਕਾਲਾ ਜਾਦੂ ਹੈ, ਕੋਈ ਕਾਲਾ ਜਾਦੂ ਹੈ ਨਹੀਂ। ਫੈਕਟਰੀਆਂ ਲੱਗੀਆਂ, ਫੈਕਟਰੀਆਂ ਦੇ ਵਿੱਚ ਸਾਰਾ ਜਾਦੂਗਰ ਦਾ ਸਮਾਨ ਬਣਦਾ। ਉੱਥੋਂ ਉਹ ਗਰੀਬ ਬੱਚੇ ਜਿਹੜੇ ਉਹਨਾਂ ਨੂੰ ਉਹ ਭੇਜ ਦਿੰਦੇ ਆ ਸਮਾਨ ਲੈ ਕੇ, ਆ ਵੀ ਜਾਓ ਆਪਦੀ ਰੋਟੀ ਰੋਜ਼ੀ ਕਮਾਓ। ਉਹ ਪਿੰਡਾਂ 'ਚ ਆਉਂਦੇ ਆਪਦੀ ਰੋਟੀ ਰੋਜ਼ੀ ਕਮਾਉਂਦੇ, ਸਾਨੂੰ ਕੋਈ ਇਤਰਾਜ਼ ਨਹੀਂ ਉਹਨਾਂ ਤੱਕ। ਉਹ ਦੱਸਦੇ ਆ ਵੀ ਸਾਡੀ ਹੱਥ ਦੀ ਕਲਾ ਹੈ। ਇਸ ਤਰ੍ਹਾਂ ਜਿਵੇਂ ਸੁਹਾਣੀ ਸ਼ਾਹ ਹੁਣ ਕਰਦੀ ਹੈ ਜੀ, ਉਹ ਦੱਸਦੀ ਹੈ ਵੀ ਮੇਰੀ ਕਲਾ ਹੈ, ਮੇਰੇ 'ਚ ਕਲਾ ਹੈ, ਮਤਲਬ ਸਿੱਖੀ ਹੈ, ਮਾਈਂਡ ਰੀਡਿੰਗ ਕਰਦੀ ਹੈ। ਕਿ ਕਲਾ ਸਾਡੇ 'ਚ ਤਾਂ ਅਸੀਂ ਕਲਾ ਹੈ, ਕਲਾ ਜੀ। ਉਹ ਕੋਈ ਬਾਬੇ ਬਣ ਕੇ ਨਹੀਂ ਬੈਠਦੇ, ਜਿਹੜੇ ਜਾਦੂਗਰ ਹੋਣਗੇ ਪਿੰਡਾਂ 'ਚ ਆਉਂਦੇ, ਉਹ ਵੀ ਕੋਈ ਬਾਬੇ ਬਣ ਕੇ ਨਹੀਂ ਬੈਠਦੇ। ਬੈਠ ਵੀ ਸਕਦੇ ਆ ਜੇ ਉਹ ਕਮਾਉਣਾ ਹੋਣ ਉਵੇਂ ਲੋਕਾਂ ਨੂੰ ਕਰਨ, ਪਰ ਹਰੇਕ ਜਾਦੂਗਰ ਕਿਤਨਾ ਵੀ ਵੱਡਾ ਚਾਹੇ ਛੋਟਾ, ਉਹ ਦੱਸੂਗਾ ਵੀ ਇਹ ਕਲਾ ਹੈ, ਇਹਦੇ ਪਿੱਛੇ ਵਿਗਿਆਨਿਕ ਕਾਰਨ ਹੈ ਹਰ ਟ੍ਰਿਕ ਦੇ ਪਿੱਛੇ। ਇਵੇਂ ਜੋ ਕਮਾਇੰਡ ਰੀਡਿੰਗ ਆ ਜੀ, ਇਹਦੇ ਪਿੱਛੇ ਵੀ ਕਲਾ ਹੈ, ਇਹ ਸਿੱਖੀ ਜਾ ਸਕਦੀ ਹੈ। ਆਪਾਂ ਪੜ੍ਹ ਸਕਦੇ ਹਾਂ ਦਿਮਾਗ ਅਗਲੇ ਦਾ ਵੀ ਇਹ ਕਲਾ ਹੈ ਇੱਕ ਜੀ, ਨਾ ਕਿ ਆਪਾਂ ਮਤਲਬ ਵੀ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਈਏ ਜਾਂ ਅੰਧ ਵਿਸ਼ਵਾਸਾਂ 'ਚ ਫਸਾਈਏ, ਉਹਨਾਂ ਦੀ ਲੁੱਟ ਕਰੀਏ। ਉਹ ਜਾਨੀ ਕਿ ਉਹ ਬਾਬਿਆਂ ਦਾ ਕੰਮ ਆ, ਜਾਂ ਉਹਨਾਂ ਜਿਹੜੀਆਂ ਸੰਸਥਾਵਾਂ ਜਿਨ੍ਹਾਂ ਨੇ ਬੰਦੇ ਦਾ ਦਿਮਾਗ ਖੁੰਡਾ ਕਰਨਾ ਵੀ ਉਦੋਂ ਵੱਧ ਸੋਚਣ ਹੀ ਨਹੀਂ ਦੇਣਾ, ਉਹ ਉਹਨਾਂ ਦਾ ਕੰਮ ਆ ਜੀ। ਜੀ ਜੀ, ਅੱਛਾ, ਕਾਲੇ ਜਾਦੂ ਵਾਲਾ ਵੀ ਮਤਲਬ ਤੁਸੀਂ ਕਹਿੰਦੇ ਹੋ ਕਿ ਸਾਰਾ ਸਮਾਨ ਉਹ ਰੈਡੀਮੇਡ ਹੀ? ਬਿਲਕੁਲ ਜੀ, ਰੈਡੀਮੇਡ ਮਿਲਦਾ। ਅੱਛਾ, ਹੋਰ ਕੁਛ ਨਹੀਂ ਉਹ 'ਚ? ਕੱਖ ਨਹੀਂ ਹੈਗਾ? ਨਹੀਂ ਨਹੀਂ, ਕੁਛ ਵੀ ਭਾਵੇਂ ਲੜਕੀ ਦੇ 3 ਟੋਟੇ ਕਰਨੇ ਆ, ਆਰੀ ਚਲਾਉਣੀ ਹੈ ਜਾਂ ਜੋ ਵੀ ਟ੍ਰਿਕ ਹੈਗੇ ਆ, ਸਾਰੇ ਦੇ ਸਾਰੇ ਉਹ ਬਣੇ ਬਣਾਏ ਆਉਂਦੇ ਆ ਜੀ। ਅੱਛਾ, ਰੈਡੀਮੇਡ ਹੀ? ਰੈਡੀਮੇਡ ਆਉਂਦੇ, ਜਿੱਦਾਂ ਆਪਾਂ ਕਹਿੰਦੇ ਕਿ ਚਾਈਨੀਜ਼ ਸਮਾਨ ਆ ਬਸ। ਬਿਲਕੁਲ ਜੀ, ਚਾਈਨੀਜ਼ ਸਮਾਨ ਨਹੀਂ ਹੈ, ਪੂਰੇ ਵਧੀਆ ਜਾਦੂਗਰ ਦਾ ਸਮਾਨ ਮਿਲਦਾ ਜੀ, ਪੂਰੇ ਦਾ ਪੂਰਾ। ਅੱਛਾ, ਅਸੀਂ 10,000 ਦਾ ਲਿਆਏ ਸੀਗੇ ਮਲੋਟ ਇਕਾਈ ਵੱਲੋਂ, ਪਿਆ ਪਿਆ ਖਰਾਬ ਹੋ ਜਾਂਦਾ ਜਾਂ ਦੁੱਧ ਕੱਢਿਆ ਜਾਂ ਦੁੱਧ ਕੀਪ ਦੇ ਵਿੱਚੋਂ ਜਾਂ ਹੋਰ ਚੀਜ਼ਾਂ, ਇਹ ਸਾਰੇ ਟ੍ਰਿਕ ਹੈ ਜੀ। ਅੱਛਾ ਜੀ, ਹਾਂ, ਮਤਲਬ ਉਹ ਚੀਜ਼ਾਂ ਜਿਹੜੀਆਂ ਨੇ ਪ੍ਰੈਕਟਿਸ ਨਾਲ ਕੀਤੀਆਂ ਜਾ ਸਕਦੀਆਂ, ਹਰ ਇੱਕ ਬੰਦਾ ਸਿੱਖ ਸਕਦਾ। ਅੱਛਾ, ਹਾਂ ਜੀ ਜੀ ਜੀ, ਆਪਾਂ ਥੋੜ੍ਹੀ ਜਿਹੀ ਗੱਲ ਹੋਰ ਖੁੱਲ੍ਹ ਗਏ ਜੀ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਜ਼ਮਾਨਾ ਸੋਸ਼ਲ ਮੀਡੀਆ ਦਾ, ਬੇਸ਼ੱਕ ਕੋਈ ਚੈਨਲ ਹੋਵੇ, ਬੇਸ਼ੱਕ ਡਿਜੀਟਲ ਮੀਡੀਆ ਵਾਲੇ ਚੈਨਲ ਹੋਣ, ਉਹ ਵੀ ਥੱਲੇ ਪੱਟੀਆਂ ਪੁੱਟੀਆਂ ਚਲਾਉਂਦੇ ਰਹਿੰਦੇ ਆ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਚੱਲਦਾ ਕੰਮ ਕਿ ਜੀ ਫਲਾਣਾ ਬਾਬਾ ਆ ਗਿਆ, ਫਲਾਣਾ ਬਾਬਾ ਆ ਗਿਆ, ਵਸ਼ੀਕਰਨ ਕਰਾ ਲਓ, ਇਹ ਕਰਾ ਲਓ, ਉਹ ਕਰਾ ਲਓ, ਉਹ ਵੀ ਫਿਰ ਐਵੇਂ ਹੀ ਹੈ ਗੇਮ? ਬਿਲਕੁਲ ਜੀ, ਬਿਲਕੁਲ ਐਵੇਂ ਹੀ ਆ, ਕੋਈ ਨਹੀਂ ਕੁਛ ਕਿਸੇ ਦਾ ਕਰ ਸਕਦਾ, ਸਿਰਫ ਤੁਸੀਂ ਆਪਦੀ ਮਿਹਨਤ ਨਾਲ ਕੁਛ ਵੀ ਕਮਾਈ ਕਰ ਸਕਦੇ ਹੋ। ਮਿਹਨਤ ਕਰੋ ਆਪਦਾ, ਆਪਦੀ ਯਾਨੀ ਕਿ ਕਿਸੇ ਇਹਨਾਂ ਬਾਬਿਆਂ ਨੂੰ ਆਪਦੀ ਹੱਕ ਸੱਚ ਦੀ ਕਮਾਈ ਨਾ ਲਟਾਓ, ਇਹੀ ਸਾਡੀ ਤਰਕਸ਼ੀਲ ਸੁਸਾਇਟੀ ਦਾ ਸੁਨੇਹਾ ਹੈ ਹਰੇਕ ਤੱਕ। ਅਸੀਂ ਜਾਗਰਤੀ ਕਰਨਾ ਲੋਕਾਂ ਨੂੰ, ਕਿਉਂਕਿ ਹੁਣ ਜੇ ਹਰੇਕ ਬਾਬੇ ਕੋਲ ਜਾਵਾਂਗੇ, ਪੰਡਿਤ ਜਿਹੜੇ ਬੈਠੇ ਆ ਜਾਂ ਜਿਹੜੇ ਵਸਤੂ ਸ਼ਾਸਤਰ ਵਾਲੇ ਆ, ਕੋਈ ਵੀ ਬੈਠੇ ਆ, ਹੋਰ ਬੈਠੇ ਆ, ਇਹਨਾਂ ਨੂੰ ਹਰ ਇੱਕ ਨੂੰ ਸਾਡਾ ਤਾਂ ਖੁੱਲ੍ਹਾ ਚੈਲੰਜ ਹੈ ਵੀ ਤੁਸੀਂ ਕਰਕੇ ਦਿਖਾ ਦਿਓ, ਲੈ ਲਓ ਸੁਸਾਇਟੀ ਦਾ ਇਨਾਮ ਹੈ ਯਾਨੀ ਕਿ 5 ਕਰੋੜ ਰੁਪਏ ਦਾ। ਪਹੁੰਚ ਨਹੀਂ ਕੀਤੀ? ਪਹੁੰਚ ਨਹੀਂ, ਇਹ ਕਰਦੇ ਹੀ ਨਹੀਂ ਗਏ, ਇਹਨਾਂ ਨੂੰ ਪਤਾ ਫਰੋਡ ਹੈ ਸਰ, ਇਹ ਕਿਵੇਂ ਕਰਨਗੇ? ਕਰਦਾ ਤਾਂ ਉਹ ਬੰਦਾ ਹੁੰਦਾ ਨਾ ਜਿਹਨੂੰ ਹੋਵੇ। ਹਾਂ, ਕੀਤੀ ਵੀ ਹੈ, ਬੁਰਜਾਂ ਪਿੰਡ ਦੇ ਵਿੱਚ ਇੱਕ ਬਾਬੇ ਨੇ ਸਾਨੂੰ ਚੈਲੰਜ ਕੀਤਾ ਸੀਗਾ ਜੀ ਵੀ ਧਰਤੀ ਦੇ 21 ਫੁੱਟ ਹੇਠਾਂ ਤੋਂ ਕਵਰ ਹੈ ਜਿਹੜੀ ਆਪਣੇ ਆਪ ਤਾਂ ਆ ਰਹੀ ਹੈ। ਅੱਛਾ, ਠੀਕ ਹੈ, ਅਸੀਂ ਉਹਦਾ ਚੈਲੰਜ ਕਬੂਲ ਕਰ ਲਿਆ, ਅਸੀਂ ਉਹਨੂੰ ਮੀਡੀਆ 'ਚ ਲੈ ਗਏ, ਲੋਕ ਇਕੱਠੇ ਕੀਤੇ, ਉਹਦੇ ਨਾਲ ਕੀਤਾ ਵੀ ਕਿਸ ਦਿਨ ਬੋਲ ਤੂੰ ਇਹਨੂੰ ਕਰਦਾ ਵੀ ਬੰਨੋ ਟਾਈਮ ਜੀ। ਹਾਂ, ਉਹਨੇ ਟਾਈਮ ਬੰਨ ਲਿਆ ਸਾਡੇ ਨਾਲ, ਔਰ ਬੁਰਜਾ ਪਿੰਡ ਦੇ ਵਿੱਚ ਅਸੀਂ ਗਏ ਹਾਂ, ਸਾਰੇ ਗਵਾਹ ਹੈ, ਉੱਥੇ ਘੱਟੋ ਘੱਟ 4-5 ਹਜ਼ਾਰ ਦਾ ਇਕੱਠ ਸੀਗਾ। ਬਾਹਰ ਅਸੀਂ ਸਟੇਜ ਲਾਈ, ਆਪਦੇ ਜਾਦੂਗਰ ਦੇ ਟ੍ਰਿਕ ਦਿਖਾਉਂਦੇ ਰਹੇ ਉਹਨਾਂ ਚਿਰ ਜਿੰਨਾ ਚਿਰ ਉਹਨੂੰ ਇਹ ਨਹੀਂ ਹੋਇਆ ਵੀ ਇਹ ਕਦੋਂ ਆਪਦੇ ਹੱਥ ਖੜੇ ਕਰਦਾ। ਰਾਤ ਦੇ 11 ਵਜੇ ਤੱਕ ਅਸੀਂ ਉਹਨੂੰ ਟਾਈਮ ਦਿੰਦੇ ਰਹੇ, ਵਾਰੀ ਸਿਰ ਉਹਨੇ ਟਾਈਮ ਮੰਗਿਆ ਵੀ ਹੁਣ ਆਊ ਮੇਰੇ 'ਚ, ਹੁਣ ਆਊ ਮੇਰੇ 'ਚ ਪੀਰ,
फिर ये जानी कि कवर है जी प्रगट होगी अपने आप धरती के हेठा तो अखीर उन्हें हथ खड़े करते भी जो पाउनी नहीं आई बहर तो सानू देख के वो पाउनी नहीं आती जी असं किसी भी बाबे को छाने जो तो पाउन नहीं आती की चक्कर है बस उन्हें वो जेडे लोग पुछा लैन जाते जी वो पहला ही जी डरे हुए होंगे वह बाबे तो डरते असं डरते नहीं अच्छा इस करके साढ़े जान तो पाउन नहीं आती किसी मतलब थोड़े हिसाब ना जो जाने तो पाउन मेरा लगा भी डरते ही नहीं की चक्कर डरते ही नहीं उन्होंने पता है जी भी असं फ्रॉड कर रहे हैं अच्छा भी कहानी को हर एक पता है जेड़ा ये आता जी मेरे च कोई आ आ फलाना आता तो औंक आता कोई भी आप किसी का नहीं वह करते पर आप खुद मानसिक रोगी है उन्होंने इलाज की जरूरत है और साढ़े मानसिक रोगों के केंद्र चलते है पूरे पंजाब जिते असी लोगों का फ्री इलाज करते लोग उत्थे जांदे भी है ग्राउंड लोग जांदे भी है बहुत ठीक होए लोगों के अग लगनी इटा रोड़े वजने ये असी लोगों के घर जाके करते हैं क्योंकि सिचुएशन वेखनी होंगी है ये भी हजार केस हल किए इस तरह बहुत मामले आए बहुत मामले जी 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 अच्छा आप गलबात थोड़ा जहा होर खुल गए पिछले दिन ही डब वाली भी एक मंडी भी चैलेंज किया कहानी है वो जरूर दसो ताया ताया क्योंकि रौला रप्पा खासा पिया हो भी मतलब भी ब्रेन पढ़ते हैं जी अच्छा वह भी कहने कि असं दिमाग पढ़ स्कूल खोलते एक जी उ दिल्ली जीडिया टीम आदि वह करवादी उन्होंने तो ही वो एक स्कूल खोल लेंगे उत्थे बच्चों का एडमिशन कराते हैं फिर बच्चों वो करते हैं जानी कि आपदे जिमें उन्होंने ट्रेनिंग दिती जाती है वह भी सारा यही है जी फ्रॉड है सारा कोई बच्चे का दिमाग नहीं जानी कि वध सकदा जिन्ना दिमाग है उस मुताबक ही वह चल सकदा असी पहला जलंधर साडा देशभक्त यादगार हाल दे विच असी एक ब्रेन पीढ़ी वाले नूं इन्हां नूं कीता सीगा चैलेंज उत्थे हारे सी आपदी मतलब सिक्योरिटी भी रखाई सी अच्छा जी हाँ उत्थे बहुत तगड़ा कट्ठ दे विच जानी कि सारा ये बच्चे भी लैके गए आप भी गए इन्हां नूं कहा जे बच्चे नहीं पढ़ सकते तो तुसीं पढ़ के दिखा दिओ चलो तो मैगजीन वगैरह बच्चे जिहड़े जिन्हां ट्रेनिंग दित्ती उहनां तों नहीं नहीं पढ़ होया हाँ जी भी तुसी पढ़ते हो तुसी तो टीचर हो इन्हां दे तुसी तो इन्हां दे इंस्ट्रक्चर हो तुसी पढ़ के दिखा दे उन्हां तो भी नहीं होया अच्छा हार गए खबरां लगियां साडियां फिर उस तो बाद बस हाँ उदो काम काज फिर कितने ना कितने खुलता रहिंदा जिवें हुण डब्बाली फिर होया डब्बाली असीं उन्हां नूं चैलेंज कीता जी वो जे हुण चैलेंज एक्सैप्ट करदा तां असीं उत्थे मिल जावांगे सोसाइटी साडी उस हिसाब नाल असीं उहदी परख करांगे तो उन्होंने कुछ हाले तक कोई सुनेहा नहीं आया नहीं अजे तक तो नहीं आया जी कोई सुनेहा अच्छा जो आया उदो मीडिया चाहूगा बकायदा तौर पर दसांगे भी कि तरीक दिंदा वह उस हिसाब न फिर असी उन्होंने पूरे लोगों के कट्ठ के करते हैं जी असी कद लोग के कमरे च नहीं करते क्योंकि असी कि उन्होंने तो पैसे लेने जो कुछ करना अभी तो लोगों ही जागृत करना और वो लोगों के कट्ठ के किया जाता अच्छा इन्ना कुछ हो गया आप इन्ना मतलब टेक्नोलॉजी आ गई है आप कहने कि विज्ञान ने बहुत तरक्की कर ली है हुण तो यह है कि भाई दुनिया कितों तक पहुँच गई आ फिर भी इतने ही क्यों कहानी आके खड़ जाती है आके बेशक आप देख लें किसी बंदे को पिंडा च मतलब वो गल्लां बहुत चंगी करते कई बार लगता कि बंदा टैक्नीकली ठीक होना जां विज्ञानिक सोच समझ रखता वो चलो धार्मिक आजादी है कि उन्हें किहड़े पासे जाना किहड़े पासे नहीं जाना पर एटलीस्ट ये कि वहम भरम ते धार्मिक दोनों चीज़ों पहले तो असं रल गड कर दें गए फिर यह है कि कई बार उधले पासे क्यों मतलब की कारण की है भी हाले तक भी वो जागृति नहीं आई या की कारण लोग ना ही सस्ता इलाज भालदे आ अच्छा जिहड़े इन्हां लोकां कोले जांदे आ ना वो सस्ता इलाज भालदे आ हालांकि इन्हां नूं महंगा पैंदा है वह बहुत ज़्यादा महंगा पैंदा है पर ये एडे टाइम भालदे आ भी साडा जिवें भी कोई भी धार्मिक करी जाते अडंबर जमा लो कुछ भी किस्म का वो जाके जे इलाज करवाउंदा बंदा तो वह नच टप के जां किवें भी करके वह आदा भी चल मेरा इस तरह इलाज हो जूगा शायद पर हुंदा नहीं गा जी ये सारा जानी कि लोगों की मानसिकता एक हिसाब की उत्थे खड़ी आ भी जड़ा सस्ता इलाज है जो इन्हां कोले साडा सारे का सारा हल हैगा जिवें आप लीडर मगर चलते हैं किसी पार्टियां मगर चलते हैं भी ये साडा हल कर देंगे आए जिहड़े नवे नारे देंगे है असं फस जाने उन्होंने वोटा पा दें गल फिर उत्थे ही आ जाती हाल इन हाँ उ हाल इन्हों सेम ये नवे तो नवी चीज़ा लेके आते तुम आम पिछले सालों सुनते रहे होंगे भी कद नवे शोशे छड़ते हैं भी आ मामे जी जाके भाणजे तौलिए देन
ਜਾਂ ਨਿੰਮ ਅਗੇਟਾ ਨਹੀਂ ਬੰਨੋ ਜਾਂ ਗੋਹੇ ਦੇ ਹੱਥ ਲਾ ਦਿਓ ਪੰਜ ਪੰਜ ਜਾਂ ਇਹੋ ਜਿਹੀਆਂ ਚੀਜ਼ਾਂ ਇਹ ਛੱਡਦੇ ਰਹਿੰਦੇ ਹੀ ਥਾਂ ਮਤਲਬ ਵੀ ਲੋਕਾਂ ਦਾ ਦਿਮਾਗ ਹੀ ਇੱਕ ਹਿਸਾਬ ਦਾ ਚੈੱਕ ਕਰਨਾ ਹੁੰਦਾ ਹੈ ਵੀ ਲੋਕ ਕਿੱਥੇ ਕੁ ਜੇ ਜਾਗਰਤ ਹੋਏ ਆ ਕਿ ਅਜੇ ਉੱਥੇ ਹੀ ਖੜ੍ਹੇ ਆ ਹੁਣ ਵੀ ਚੱਲੀ ਜਾਂਦਾ ਜਿਵੇਂ ਕਲੀਆਂ ਪਾਉਣ ਵਾਲਾ ਕੰਮ ਕਿ ਹਾਂ ਕਲੀਆਂ ਪਾਉਣ ਵਾਲਾ ਚੱਲੀ ਜਾਂਦਾ ਜਿਵੇਂ ਕਿ ਮੂੰਹ ਖੁਰ ਦੀ ਬਿਮਾਰੀ ਮੂੰਹ ਖੁਰ ਦੀ ਬਿਮਾਰੀ ਉਹ ਆਦੇ ਜਦੋਂ ਅਸੀਂ ਪਸ਼ੂ ਹੀ ਨਹੀਂ ਬਾਹਰ ਲੈ ਕੇ ਜਾਣੇ ਘਰ ਤੋਂ ਬਹੁਤੇ ਤਾਂ ਮਤਲਬ ਉਹ ਵੀ ਇੱਕ ਅੰਧ ਵਿਸ਼ਵਾਸ ਹੀ ਹੈ ਤੁਸੀਂ ਲੀਡਰਾਂ ਦੀ ਗੱਲ ਕੀਤੀ ਸੀ ਲੀਡਰ ਵੀ ਤੁਹਾਨੂੰ ਪਤਾ ਬਹੁਤ ਜਾਂਦੇ ਨਾ ਬਾਬਿਆਂ ਕੋਲੇ ਤਾਂ ਉਹਨਾਂ ਦਾ ਤਾਂ ਵੋਟਾਂ ਲੈਣੀਆਂ ਹੀ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਬਾਬਿਆਂ ਕੋਲੇ ਕੁਛ ਨਹੀਂ ਗਾ ਨਹੀਂ ਤੁਹਾਡੇ ਕੋਲ ਨਹੀਂ ਹੁੰਦੇ ਕੋਈ ਵੀ ਹਾਂ ਵੀ ਚਲੋ ਜਥੇਬੰਦੀ ਕੋਲੇ ਜੇ ਆਈਏ ਮਾੜਾ ਮੋਟਾ ਯਾਰ ਸਾਡਾ ਇਹਨਾਂ ਨਾਲ ਕੋਈ ਤਾਲਕ ਨਹੀਂ ਹੈ ਅੱਛਾ ਨਹੀਂ ਵਹਿਮ ਭਰਮ ਵੀ ਦੂਰ ਅਸੀਂ ਤਾਂ ਸੌਂਦੀ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਇਹਨਾਂ ਕੋਲੇ ਕੁਛ ਨਹੀਂ ਗਾ ਨਾ ਇਹਨਾਂ ਨੇ ਕੁਛ ਕਰਨਾ ਤੁਹਾਡਾ ਭਲਾ ਸੰਘਰਸ਼ ਦੇ ਵਿੱਚ ਹੈ ਜੇ ਜਿੰਨਾ ਸੰਘਰਸ਼ ਕਰੋਗੇ ਇਕੱਠੇ ਹੋ ਕੇ ਲੜੋਗੇ ਤਾਂ ਆਪਦੀ ਜਿੱਤ ਪ੍ਰਾਪਤ ਕਰ ਲਓ ਮੈਨੂੰ ਲੱਗਦਾ ਉਹਨਾਂ ਨੂੰ ਇਹ ਵੀ ਲੱਗਦਾ ਕਿਤੇ ਸਾਡਾ ਹੀ ਨਾ ਵਹਿਮ ਕੱਢਦੇ ਨੇ ਵੀ ਗਾਂਹ ਗਿਆ ਨੂੰ ਚਾਰ ਸਵਾਲ ਕਰ ਲੈਣਗੇ ਮੁੜ ਕੇ ਕੰਮ ਖਰਾਬ ਹੋ ਜੇ ਨਹੀਂ ਊਂ ਵੀ ਤੁਸੀਂ ਦੇਖੋ ਜੇ ਮੰਨ ਲਓ ਪੁੱਛਾਂ ਦਿੰਦੇ ਆ ਜਿਹੜੇ ਬਾਬੇ ਮਤਲਬ ਆਪਾਂ ਸਿਰ ਘਕਾਉਣ ਲੱਗ ਜਾਂਦੇ ਆਪਣੇ ਬੰਦੇ ਜਿਹੜੇ ਜਾਂਦੇ ਆ ਭੂਤ ਪ੍ਰੇਤ ਆਉਂਦੇ ਆ ਆਪਣੇ ਘਰਾਂ ਦੇ ਵਿੱਚ ਗਰੀਬ ਬੰਦੇ ਆਮ ਮੱਧ ਵਰਗ ਦੇ ਵਿੱਚ ਹੁੰਦਾ ਕਦੇ ਬਾਦਲ ਵਾਲਿਆਂ ਦੇ ਜਾਂ ਕੈਪਟਨ ਦੇ ਜਾਂ ਕਿਸੇ ਜਾਖੜ ਦੇ ਘਰ ਆਈ ਵੇਖੀ ਕੋਈ ਪਾਉਣ ਨਹੀਂ ਆਉਂਦੀ ਨਾ ਨਹੀਂ ਹੰਸਰਾ ਹੰਸ ਜੀ ਤਾਂ ਕਹਿੰਦੇ ਉਹ ਕਹਿੰਦੇ ਮੇਰੇ 'ਚ ਪਾਉਣ ਆ ਜਾਂਦੀ ਹੈ ਉਹ ਤਾਂ ਚਲੋ ਆ ਜਾਂਦੀ ਹੈ ਕਿਤੇ ਉਹ ਕਲਾਕਾਰ ਬੰਦਾ ਅੱਛਾ ਕਲਾਕਾਰ ਨੂੰ ਕਲਾਕਾਰੀ ਵਿਖਾਉਣੀ ਪੈਂਦੀ ਜੀ ਅੱਛਾ ਪਾਉਣ ਦਾ ਕੀ ਸਿਸਟਮ ਆ ਮਤਲਬ ਵੀ ਇਹ ਹਰੇਕ ਬੰਦੇ 'ਚ ਹੀ ਆ ਜਾਂਦੀ ਹੈ ਜਾਂ ਜਾ ਕੇ ਉੱਥੇ ਬੰਦਾ ਆਪ ਹੀ ਐਕਟਿੰਗ ਕਰਨੀ ਸ਼ੁਰੂ ਕਰ ਦਿੰਦਾ ਹੈਗਾ ਨਹੀਂ ਐਕਟਿੰਗ ਵੀ ਨਹੀਂ ਕਰਦਾ ਐਕਚੁਲੀ ਉਹ ਮਾਨਸਿਕ ਰੋਗੀ ਹੁੰਦਾ ਠੀਕ ਹੈ ਨਾ ਮਾਨਸਿਕ ਰੋਗ ਜਿਹੜੇ 5 ਤਰ੍ਹਾਂ ਦੇ ਹੈ ਉਸ ਹਿਸਾਬ ਨਾਲ ਬੰਦਾ ਸਿਰ ਹਿਲਾਉਂਦਾ ਜਾਂ ਕੁਛ ਵੀ ਕਰਦਾ ਜਾਂ ਵਹਿਮ ਭਰਮ ਪਾਲ ਲੈਂਦਾ ਜਾਂ ਉਹਨੂੰ ਦੋ ਚੀਜ਼ਾਂ ਦੀਨੀਆਂ ਕੋਈ ਹੋਰ ਭੂਤ ਪ੍ਰੇਤ ਦੀਂਦੇ ਹੈ ਇਸ ਤਰ੍ਹਾਂ ਹੁੰਦਾ ਜਿਵੇਂ ਡਿਪਰੈਸ਼ਨ ਤਕਰੀਬਨ 99% ਨਹੀਂ 101% ਲੋਕਾਂ ਨੂੰ ਹੈ ਠੀਕ ਹੈ ਉਹਦਾ ਉੱਥੋਂ ਇਲਾਜ ਇਹ ਬਿਮਾਰੀਆਂ ਸ਼ੁਰੂ ਹੁੰਦੀਆਂ ਜਦੋਂ ਬੰਦਾ ਜ਼ਿਆਦਾ ਇਹਦੇ ਵਿੱਚ ਚਲੇ ਜਾਂਦਾ ਆਪਦਾ ਤਾਂ ਨਹੀਂ ਸੋਚਦਾ ਨੀਗਾ ਵੀ ਅਸਲ 'ਚ ਕਾਰਨ ਕੀ ਆ ਉੱਥੇ ਹੈ ਮੈਨੀਆ ਹੈ ਖਪਤ ਹੈ ਸਕਿਜੋਫਰੀਨੀਆ ਹੈ ਇਹ ਸਾਡੇ ਦਿਮਾਗ ਦੇ ਰੋਗ ਆ ਜਿਹੜੇ ਸਾਨੂੰ ਜਾਨੀ ਇਹ ਚੀਜ਼ਾਂ ਵਾਸਤੇ ਹੈ ਇਹਦਾ ਇਲਾਜ ਆ ਜੀ ਪ੍ਰੋਪਰ ਹਸਪਤਾਲ ਬਣੇ ਹੋਏ ਆ ਮਾਨਸਿਕ ਰੋਗਾਂ ਦੇ ਡਾਕਟਰ ਹੈ ਬਗੈਦਾ ਐਮਡੀ ਉਹ ਇਲਾਜ ਕਰਦੇ ਹੈ ਇੱਕ 'ਚ ਪਹਿਲਾਂ ਭਾਵੇਂ ਚਲੋ ਦਵਾਈ ਭਾਵੇਂ ਵੱਧ ਲੈਣੀ ਹੋਵੇ ਪਰ ਹੌਲੀ ਹੌਲੀ ਜਾਨੀ ਮਾਨਸਿਕ ਰੋਗੀ ਜਿਹੜਾ ਇਹ ਸਿਰ ਘਕਾਉਂਦਾ ਜਾਂ ਕੁਛ ਵੀ ਕਰਦਾ ਤਾਂ ਉਹਦੀ 5-4 ਰੁਪਏ ਦੀ ਰੋਜ਼ ਦੀ ਦਵਾਈ ਹੈ ਵੱਧ ਤੋਂ ਵੱਧ ਬਸ ਜਿਹਦੇ ਨਾਲ ਉਹ ਬਿਲਕੁਲ ਠੀਕ ਰਹਿੰਦਾ ਹੁਣ ਪੂਰੀ ਭੂਤ ਪ੍ਰੇਤ ਆਉਂਦੇ ਹੀ ਨਹੀਂ ਦਿਸਦੇ ਹੀ ਨਹੀਂ ਗੇ ਮਾਨਸਿਕ ਰੋਗੀ ਤਾਂ ਅੱਜ ਕੱਲ੍ਹ ਵੈਸੇ ਬਹੁਤ ਜ਼ਿਆਦਾ ਕਿਉਂਕਿ ਅਸੀਂ ਆਪਦੀਆਂ ਖੁਆਇਸ਼ਾਂ ਜ਼ਿਆਦਾ ਪਾਲਦੀਆਂ ਨਾ ਹੀ ਪੂਰੀਆਂ ਹੁੰਦੀਆਂ ਨੇ ਇਸ ਕਰਕੇ ਹਰ ਇੱਕ ਬੰਦਾ ਮਾਨਸਿਕ ਅੱਛਾ ਉਹ ਵੀ ਆਉਂਦੇ ਤੁਹਾਡੇ ਕੋਲ ਜਥੇਬੰਦੀ ਕੋਲੇ ਤੁਹਾਡੇ ਕੋਲ ਸੰਸਥਾ ਕੋਲੇ ਕਿ ਯਾਰ ਵੀ ਸਾਡੇ ਮਾਨਸਿਕ ਰੋਗੀ ਹੋ ਗਿਆ ਉਹਨਾਂ ਦਾ ਵੀ ਜਿੱਦਾਂ ਤੁਹਾਡੇ ਸੈਂਟਰ ਚੱਲਦੇ ਹੈਗੇ ਉਹਨਾਂ ਲਈ ਵੀ ਕੋਈ ਹੈ ਹਾਂਜੀ ਬਹੁਤ ਆਉਂਦੇ ਹੈ ਬਹੁਤ ਆਉਂਦੇ ਆ ਹਰ ਠੀਕ ਕਰਦੇ ਹਾਂ ਅਸੀਂ ਜਾਂ ਜੇ ਸਾਡੇ ਦਾਇਰੇ 'ਚ ਹੁੰਦਾ ਜਿਹੜਾ ਕੇਸ ਉਹ ਅਸੀਂ ਹੱਲ ਕਰਦੇ ਹਾਂ ਜਿਹੜਾ ਦਾਇਰੇ ਤੋਂ ਬਾਹਰ ਹੁੰਦਾ ਵੀ ਇਹਨੂੰ ਦਵਾਈ ਦੀ ਲੋੜ ਹੈ ਜਾਂ ਕਿਸੇ ਵੀ ਇਲਾਜ ਦੀ ਲੋੜ ਆ ਫਿਰ ਅਸੀਂ ਉਹਨੂੰ ਡਾਕਟਰ ਰਿਕਮੈਂਡ ਕਰਦੇ ਹਾਂ ਵੀ ਆਹ ਤੁਹਾਡੇ ਵਾਸਤੇ ਆ ਮਾਨਸਿਕ ਰੋਗਾਂ ਦਾ ਡਾਕਟਰ ਤੁਸੀਂ ਇਹਨਾਂ ਤੋਂ ਦਵਾਈ ਲਓ ਚੱਲ ਕੇ ਜੀ ਜੀ ਅੱਛਾ ਤੁਹਾਡਾ ਕੰਮ ਜਿੱਦਾਂ ਫੋਟੋਗ੍ਰਾਫੀ ਦਾ ਕੰਮ ਆ ਅਤੇ ਵਿਆਹ ਸ਼ਾਦੀ 'ਤੇ ਜਾਣਾ ਕਿਸੇ ਦੇ ਗਮੀ ਸ਼ਾਦੀ 'ਚ ਜਾਣਾ ਉੱਥੇ ਵੀ ਜਾ ਕੇ ਮੈਨੂੰ ਲੱਗਦਾ ਕਈ ਵਾਰ ਵਹਿਮ ਭਰਮ ਬੜੇ ਹੁੰਦੇ ਹੈਗੇ ਫਿਰ ਤਾਂ ਸੰਕਟ ਆ ਜਾਂਦਾ ਹੋਣਾ ਕਿ ਵੀ ਇਹਦੇ ਲਈ ਕੰਮ ਵੀ ਹੈ ਨਹੀਂ ਜੀ ਉਹ ਸਾਡਾ ਪੈਸ਼ਨ ਹੈ ਯਾਨੀ ਕਿ ਫੋਟੋਗ੍ਰਾਫੀ ਦਾ ਮੇਰਾ ਪੈਸ਼ਨ ਹੈ ਫੋਟੋਗ੍ਰਾਫੀ ਦੇ ਵਿੱਚ ਅਸੀਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ ਵੀ ਤੂੰ ਕੀ ਕਰੀ ਜਾਂਦਾ ਸਾਨੂੰ ਪਤਾ ਜੀ ਸਾਨੂੰ ਆਸਾ ਆਉਂਦਾ ਅੰਦਰੋਂ ਅੰਦਰੀ ਵੀ ਇਹ ਕਰੀ ਕੀ ਜਾਂਦੇ ਆ ਅੱਛਾ ਪਰ ਆਪਾਂ ਉਂਗਲ ਨਹੀਂ ਨਾ ਚੱਕ ਸਕਦੇ ਪਾਰਟੀ 'ਤੇ ਪਾਰਟੀ ਕਿੱਧਰ ਨੂੰ ਪਾਉਂਦੀ ਆ ਮੁੰਡੇ ਨੂੰ ਅਗਲਾ ਆਉਂਦਾ ਚੜ੍ਹਦੇ ਕਨੀ ਨੂੰ ਮੂੰਹ ਪਾਉਂਦਾ ਕਈ ਵਾਰੀ ਚੜ੍ਹਦੇ ਆਮ ਹੀ ਲੋਕ 99% ਲੋਕ ਇਹ ਕਰਦੇ ਆ ਜੀ ਵੀ ਮੁੰਡੇ ਨੂੰ ਸ਼ਗਨ ਲੱਗਣਾ ਤਾਂ ਚੜ੍ਹਦੇ ਵਾਲੇ ਪਾਸੇ ਨੂੰ ਮੂੰਹ ਕਰੋ ਜੀ ਇਹਦਾ ਭਾਵੇਂ ਅੱਗੇ ਸਾਡੇ ਖੜ੍ਹਨ ਵਾਸਤੇ ਤਾਂ ਹੀ ਨਾ ਹੋਈ ਅਤੇ ਫਿਰ ਕਿਵੇਂ ਕਰਦੇ ਹੋ ਕੰਮ ਬਸ ਕਰਦੇ ਹੀ ਦੇਈ ਅਗਲੇ ਨੂੰ ਆਖੀ ਦਾ ਜੇ ਉੱਥੇ ਹੁੰਦੇ ਆ ਤੁਹਾਨੂੰ ਪਤਾ ਅਗਲਾ ਗੱਲ ਤਾਂ ਸੁਣਦਾ ਨਹੀਂ ਆ ਉਸ ਗੱਲ ਦੀ ਉਹਨਾਂ ਦਾ ਤਾਂ ਆਪਦਾ ਹੀ ਹੈ ਮੇਨ ਵੀ ਚੜ੍ਹਦੇ ਕਨੀ ਮੂੰਹ ਕਰਕੇ ਪਾਉਣਾ ਅਗਲੇ ਨੇ ਸ਼ਗਨ ਦੇਖਣਾ ਅਤੇ ਤੁਸੀਂ ਸੀਨ ਦੇਖਣਾ ਵੀ ਸੀਨ ਬਣਦਾ ਕਿ ਨਹੀਂ ਹਾਂਜੀ ਹਾਂ ਇੱਥੇ ਆ ਕੇ ਪੇਜ ਫਸ ਜਾਂਦਾ ਸਾਰਾ ਇੱਥੇ ਆ ਕੇ ਪੇਜ ਫਸ ਜਾਂਦਾ ਜੀ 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 ਉਹ ਅਸੈਪਟ ਕਰਨਾ ਪੈਂਦਾ ਜੀ ਪਾਰਟੀ ਹੁੰਦੀ ਆ ਸਾਨੂੰ ਪਤਾ ਫਿਰ ਪਾਰਟੀ ਅੱਗੇ ਕਿੰਤੂ ਪਰੰਤੂ ਕੀਤਾ ਨਹੀਂ ਜਾ ਸਕਦਾ ਵੀ ਚਲੋ ਉੱਥੇ ਇਹਦਾ ਵੀ ਕੋਈ ਗੱਲ ਨਹੀਂ ਕੁਛ ਤੂੰ ਇਹਨਾਂ ਦਾ ਟੱਕ ਘੋਲਦੇ ਆ ਅਸੀਂ ਆਪਦਾ ਸਾਨੂੰ ਆਪਦਾ ਪਤਾ ਹੈ ਇਹ ਹੁੰਦਾ ਨਹੀਂ ਸ਼ਹਿਰਾਂ 'ਚ ਆ ਕੇ ਸਮੱਸਿਆ ਮਿਲਣ ਦਾ ਜ਼ਿਆਦਾ ਹਾਂ ਸ਼ਹਿਰਾਂ 'ਚ ਜਿੱਥੇ ਭੀੜੇ ਘਰ ਹੁੰਦੇ ਜੀ ਉੱਥੇ ਬਹੁਤ ਵੱਡੀ ਸਮੱਸਿਆ ਹੁੰਦੀ ਵੈਸੇ ਅੱਜ ਕੱਲ੍ਹ ਤਾਂ ਪੈਲਸ ਕਲਚਰ ਚੱਲ ਪਿਆ ਅਗਲਾ ਉੱਧਰ ਹੀ ਜਾਂਦਾ ਜਾਂ ਹੋਟਲਾਂ 'ਚ ਜਾਂ ਕਿਤੇ ਵੀ ਕਰਦਾ ਉੱਥੇ ਦਿੱਕਤ ਨਹੀਂ ਆਉਂਦੀ
ਕਦੇ ਕੋਈ ਪੇਚ ਪੂਛ ਤਾਂ ਨਹੀਂ ਫਸਿਆ ਇਸ ਤਰ੍ਹਾਂ ਦੇ ਨਾਲ ਵੀ ਜਦੋਂ ਕਿਤੇ ਸ਼ੁਰੂ ਸ਼ੁਰੂ 'ਚ ਲੱਗਦਾ ਹੋਵੇ ਯਾਰ ਵੀ ਕਹਿ ਨਾ ਦਈਏ ਯਾਰ ਵੀ ਆਹ ਵਹਿਮ ਭਰਮ ਐਵੇਂ ਕਰੀ ਜਾਂਦੇ ਤੁਸੀਂ ਨਹੀਂ ਕਿ ਬਸ ਦਿਲ ਤੇ ਪਤਾ ਕੀ ਪੱਥਰ ਹੀ ਰੱਖ ਲਈਦਾ ਹੁੰਦਾ ਤਾਂ ਹੈ ਵੀ ਆਪਾਂ ਆਖੀਏ ਮਨ ਦੇ ਵਿੱਚ ਉਬਾਲ ਤਾਂ ਉੱਠਦੇ ਆ ਹਾਂ ਵੀ ਯਾਰ ਇਹਨਾਂ ਨੂੰ ਸਮਝਾਈਏ ਪਰ ਜਜ਼ਬਾਤਾਂ ਤੇ ਪਰ ਇਹ ਹੁੰਦੀ ਹੈ ਨਾ ਸਾਡੀਆਂ ਨਾਨੀਆਂ ਦਾਦੀਆਂ ਜਾਂ ਪੁਰਾਣੀਆਂ ਬੁੜੀਆਂ ਜਿਹੜੀਆਂ ਜੀ ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਚੀਜ਼ਾਂ ਵੀ ਘਰ ਕਰ ਚੁੱਕੀਆਂ ਜਿਹੜੀਆਂ ਸਾਰੀ ਉਮਰ ਹੁਣ 80 ਸਾਲ ਦੀ ਸਾਡੀ ਬੇਬੇ ਹੈ ਉਹਨੂੰ ਮੈਂ ਕਿਵੇਂ ਸਮਝਾ ਲੂੰਗਾ ਜੀ ਉਹ ਅੱਜ ਵਿਗਿਆਨਿਕ ਯੁੱਗ ਹੈ ਜਿਹੜਾ ਇਹਨੂੰ ਜਾਣਦੀ ਨਹੀਂ ਉਹਨੇ ਤਾਂ ਆਪਦਾ ਹੀ ਰੱਖਣਾ ਵੀ ਹਾਂ ਜੀ ਆਹੀਂ ਹੋਣਾ ਉਵੇਂ ਕਰਦੇ ਜੀ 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 ਅੱਛਾ ਆਪਾਂ ਗੱਲ ਕਰੀਏ ਕਿ ਦੁਨੀਆ ਜਿਹੜੀ ਉਹ ਲਗਾਤਾਰ ਤੇਜ਼ ਹੁੰਦੀ ਪਈ ਆ ਪਹਿਲਾਂ ਚਲੋ ਇਹ ਹੁੰਦਾ ਸੀ ਕਿ ਕਿਤਾਬਾਂ ਦਾ ਉੱਧਰਲੇ ਪਾਸੇ ਰੁਝਾਨ ਘੱਟ ਗਿਆ ਕਿਉਂਕਿ ਮੋਬਾਈਲ ਫੋਨ ਆ ਗਏ ਆ ਤਾਂ ਤੁਸੀਂ ਜਥੇਬੰਦਕ ਤੌਰ ਦੇ ਉੱਤੇ ਸੋਸ਼ਲ ਮੀਡੀਆ ਉੱਤੇ ਵੀ ਆ ਕੇ ਜਿਹੜਾ ਆਪਦੇ ਆਪ ਨੂੰ ਮਤਲਬ ਰੱਖਦੇ ਹੋ ਜਾਂ ਲੋਕਾਂ ਤੱਕ ਗੱਲਾਂ ਰੱਖਦੇ ਹੋ ਜਾਂ ਹਾਲੇ ਤੱਕ ਥੋੜ੍ਹਾ ਉਸ ਪਾਸਿਓਂ ਪਛੜੇ ਹੋਏ ਹੋਗੇ ਨਹੀਂ ਜੀ ਨਹੀਂ ਬਿਲਕੁਲ ਅਸੀਂ ਅਪਡੇਟ ਹੈ ਸਾਡਾ ਤਰਕਸ਼ੀਲ ਟੀਵੀ ਚੱਲਦਾ ਸਾਡੇ ਜਿਹੜੀਆਂ ਕਿਤਾਬਾਂ ਅਸੀਂ ਉਹ ਵੀ PDF ਕਰਕੇ ਸੋਸ਼ਲ 'ਤੇ ਪਾਈਆਂ ਹੋਈਆਂ ਸਾਡੇ ਆਪਦੇ ਉਹਦੇ 'ਤੇ ਅਸੀਂ ਨਾਲ ਨਾਲ ਅਪਡੇਟ ਹੋ ਰਹੇ ਹਾਂ ਜੀ ਸਾਨੂੰ ਪਤਾ ਵੀ ਕਿਤਾਬਾਂ ਲੋਕ ਰੁਝਾਨ ਕੇ ਕੋਈ ਮੋਬਾਈਲ ਨੇ ਇਹ ਸਾਰਾ ਕੁਛ ਖਤਮ ਕਰਤਾ ਤਾਂ ਮੋਬਾਈਲ ਨਾਲ ਜੁੜੇ ਹੋਏ ਹਾਂ ਤਾਂ ਸਾਡਾ ਤਰਕਸ਼ੀਲ ਟੀਵੀ ਚੱਲਦਾ ਉਹਦੇ 'ਤੇ ਤੁਸੀਂ ਕੁਛ ਵੀ ਆਪਦੀਆਂ ਸਾਡੀਆਂ ਪੁਰਾਣੀਆਂ ਸਾਡੇ ਸਾਰਾ ਮੈਟਰ ਤੁਸੀਂ ਵੇਖ ਸਕਦੇ ਹੋ ਬੜੇ ਆਰਾਮ ਨਾਲ ਜੀ ਅਤੇ ਆਪਣੇ ਆਪ ਨੂੰ ਅਪਡੇਟ ਕਰ ਸਕਦੇ ਹੋ ਵਹਿਮਾਂ ਭਰਮਾਂ ਤੋਂ ਜਾਦੂ ਟੋਣੇ ਇਹਨਾਂ ਤੋਂ ਸਾਰੇ ਚੀਜ਼ ਤੋਂ ਮੁਕਤ ਹੋ ਸਕਦੇ ਹੋ ਅੱਛਾ ਜੇ ਕੋਈ ਆਮ ਲੋਕ ਆ ਅਗਲਾ ਕਹਿੰਦਾ ਕਿ ਸਾਡੇ ਲਾਗੇ ਛਾਗੇ ਆਹ ਕੰਮ ਚੱਲਦਾ ਪਿਆ ਫਿਰ ਹੁਣ ਵੀ ਤੁਸੀਂ ਚੈਲੰਜ ਕਰ ਦਿੰਦੇ ਹੋ ਜਾਂ ਇਹ ਇੱਕ ਜੋ ਚੀਜ਼ ਸੋਸ਼ਲ ਮੀਡੀਆ 'ਤੇ ਦੇਖੀ ਜਾਂ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਚੈਲੰਜ ਕਰਨਾ ਚਾਹੀਦਾ ਗਾ ਹਾਂ ਜਦੋਂ ਜ਼ਿਆਦਾ ਕਿਤੇ ਮਤਲਬ ਵੀ ਵੱਧ ਆਈ ਸਾਨੂੰ ਲੱਗਦਾ ਸੋਸਾਇਟੀ ਨੂੰ ਇਹ ਲੱਗਦਾ ਵੀ ਇਹ ਜ਼ਿਆਦਾ ਹੋ ਰਿਹਾ ਉੱਥੇ ਨੋਟਿਸ ਲੈਂਦੇ ਹਾਂ ਜੀ ਆਮ ਤਾਂ ਹੁਣ ਹਰੇਕ ਮੋੜ 'ਤੇ ਜਾਂ ਹਰੇਕ ਘਰ ਦੇ ਵਿੱਚ ਪੁੱਛਾਂ ਦੇਈ ਜਾਂਦੇ ਜੀ ਉਹਨਾਂ ਹਰੇਕ ਨੂੰ ਤਾਂ ਆਪਾਂ ਚੈਲੰਜ ਨਹੀਂ ਕਰ ਸਕਦੇ ਆਪਾਂ ਤਾਂ ਲੋਕਾਂ ਨੂੰ ਹੀ ਜਾਗਰਤ ਕਰ ਸਕਦੇ ਹਾਂ ਜੀ ਵੀ ਇਹਨਾਂ ਕੋਲ ਕੁਛ ਨਹੀਂ ਤੁਸੀਂ ਆਪਦਾ ਆਪ ਆਪਦੀ ਕਮਾਈ ਹੈ ਜਿਹੜੀ ਹੱਕ ਸੱਚ ਦੀ ਜਿਹੜੀ ਕਮਾਈ ਹੈ ਉਹਨੂੰ ਆਪਦੇ 'ਤੇ ਲਾਓ ਨਾ ਕਿ ਇਹਨਾਂ ਬਾਬਿਆਂ ਦੇ ਡੇਰਿਆਂ 'ਤੇ ਜਾਂ ਇਹਨਾਂ 'ਤੇ ਖਰਾਬ ਕਰੋ ਅੱਛਾ ਪੁੱਛਣ ਵਾਲੇ ਕੰਮ ਭਾਵੇਂ ਕਰੀਏ ਕਿ ਜਿਹੜੇ ਪਹਿਲਾਂ ਪੁੱਛਾਂ ਸੀਗੇ ਉਹ ਹੁਣ ਇਹਨਾਂ ਨੇ ਕਹਿਤਾ ਕਿ ਬਈ ਅਸੀਂ ਬ੍ਰੇਨ ਰੀਡਿੰਗ ਕਰਦੇ ਹਾਂ ਬਸ ਉਹੀ ਚੀਜ਼ ਹਾਂਜੀ ਚੀਜ਼ ਫਰਕ ਕੁਛ ਨਹੀਂ ਗਾ ਜੀ ਉਹੀ ਚੀਜ਼ ਹੈ ਸਾਰੀ ਮਤਲਬ ਇਹ ਵੀ ਅਪਡੇਟ ਹੋ ਗਏ ਨਾ ਜੀ ਇਹ ਵੀ ਅਪਡੇਟ ਹੋ ਗਏ ਹੁਣ ਉਸ ਹਿਸਾਬ ਨਾਲ ਚੱਲਦੇ ਆ ਵੀ ਐਂ ਲੋਕਾਂ ਨੂੰ ਯਾਰ ਆਪਦੇ ਕੰਨੀ ਹੁਣ ਭਰਮਾਓ ਕਿਵੇਂ ਨਾ ਕਿਵੇਂ ਨਹੀਂ ਚਲਾਕੀ ਕੀ ਕਰਦੇ ਆ ਇਹ ਮਤਲਬ ਕੋਈ ਚੀਜ਼ ਥੋੜ੍ਹੀ ਜਿਹੀ ਗੱਲ ਖੋਲ੍ਹਣੀ ਚਾਹੋਗੇ ਔਡੀਅੰਸ ਨਾਲ ਕਿ ਯਾਰ ਚਲਾਕੀ ਕਿਵੇਂ ਕਰਦੇ ਆ ਜਾਂ ਮਤਲਬ ਕਿਵੇਂ ਫੜਿਆ ਜਾ ਸਕਦਾ ਇਹਨਾਂ ਨੂੰ ਵੀ ਜਿਵੇਂ ਪੜ੍ਹਦੇ ਆ ਜੀ ਮੈਗਜ਼ੀਨ ਜਾਂ ਕੁਛ ਵੀ ਪੜ੍ਹਾ ਕੇ ਪੜ੍ਹਦੇ ਆ ਇਹਦੇ ਪਤਾ ਕੀ ਹੁੰਦਾ ਜੀ ਜਿਹੜੀ ਪੱਟੀ ਬੰਨਦੇ ਆ ਨਾ ਉਹਦੇ ਆਪਣੇ ਨੱਕ ਉੱਚਾ ਹੁੰਦਾ ਔਰ ਇਹਦੇ ਹੇਠਾਂ ਦੀ ਇੱਕ ਬਣ ਜਾਂਦਾ ਜਿਹਨੀ ਥਾਂ ਜਿਹਦੇ ਥਾਈਂ ਉਹਨਾਂ ਨੇ ਹੇਠਾਂ ਤੋਂ ਇੱਥੇ ਆ ਕੇ ਪੜ੍ਹਦੇ ਆ ਤੁਸੀਂ ਕਦੇ ਦੇਖ ਲਿਓ ਜਿਹੜਾ ਵੀ ਇਹ ਕਰਦੇ ਆ ਆਪਦਾ ਟ੍ਰਿਕ ਉਹ ਜਮ੍ਹਾਂ ਇੱਥੇ ਆ ਕੇ ਪੜ੍ਹਦੇ ਆ ਇਹਨਾਂ ਨੂੰ ਕਹੋ ਵੀ ਜੇ ਤੁਸੀਂ ਪੜ੍ਹ ਹੀ ਸਕਦੇ ਹੋ ਅੱਖਾਂ ਤੁਹਾਡੀਆਂ ਮਤਲਬ ਪੱਟੀ ਬੰਨਤੀ ਤੁਸੀਂ ਪੜ੍ਹ ਸਕਦੇ ਹੋ ਤਾਂ ਇੱਥੋਂ ਵੀ ਪੜ੍ਹ ਸਕਦੇ ਆ ਜੀ ਸਾਹਮਣੇ ਕਰ ਦਿਓ ਨਹੀਂ ਕਰਨਗੇ ਉਹ ਇੱਥੋਂ ਹੀ ਕਰਨਗੇ ਰੰਗ ਪੜ੍ਹਨੇ ਰੰਗ ਦੱਸਦੇ ਕਈ ਵਾਰੀ ਬੱਚੇ ਆਪਾਂ ਵੇਖਦੇ ਇਹਨਾਂ ਦਾ ਵੀਡੀਓ ਆਉਂਦੀਆਂ ਜਿਹੜੀਆਂ ਵੀ ਰੰਗ ਦੱਸਿਆ ਜਾਂ ਪੜ੍ਹਿਆ ਜਾਂ ਸਾਰਾ ਕੁਛ ਉਹ ਇੱਥੇ ਹੋਊਗਾ ਅਤੇ ਸਾਨੂੰ ਪਤਾ ਵੀ ਅੱਖਾਂ 'ਤੇ ਤਾਂ ਪੱਟੀ ਬੰਨੀ ਹੈ ਅਤੇ ਇੱਥੋਂ ਦੀ ਸਾਨੂੰ ਨੀਂਦਾ ਉੱਥੇ ਉਸ ਐਂਗਲ ਤੋਂ ਹੀ ਇਹਨਾਂ ਦਾ ਕੰਮ ਚੱਲਦਾ ਇਹਨਾਂ ਦਾ ਮਕਸਦ ਕੀ ਆ ਵੀ ਮਤਲਬ ਫਾਈਨੈਂਸ਼ਲੀ ਆਪਦੇ ਆਪ ਨੂੰ ਜਿਹੜਾ ਫਾਇਦਾ ਪਹੁੰਚਾਉਣਾ ਜਾਂ ਕੋਈ ਹੋਰ ਆ ਜਾਂ ਜਿੱਦਾਂ ਤੁਸੀਂ ਦੱਸ ਰਹੇ ਸੀ ਕਿ ਬਈ ਮਾਨਸਿਕ ਤੌਰ ਦੇ ਉੱਤੇ ਸਾਨੂੰ ਕਮਜ਼ੋਰ ਕਰਨਾ ਮਾਨਸਿਕ ਤੌਰ 'ਤੇ ਕਮਜ਼ੋਰ ਕਰਨਾ ਹੀ ਮੇਨ ਫਾਇਦਾ ਇਹਨਾਂ ਦਾ ਹੀ ਅੱਛਾ ਜੀ ਜਿੰਨੇ ਵੀ ਲੋਕ ਜਾਣੀ ਕਿ ਜੇ ਪੜ੍ਹ ਗਏ ਤਾਂ ਫਿਰ ਜਾਗਰਤ ਹੋ ਜਾਣਗੇ ਫਿਰ ਇਹਨਾਂ ਦਾ ਕੰਮ ਨਹੀਂ ਚੱਲਦਾ ਸਭ ਤੋਂ ਵੱਡੀ ਗੱਲ ਹੈ ਇਹਨਾਂ ਨੂੰ ਲੋਕਾਂ ਨੂੰ ਵੀ ਤੁਸੀਂ ਅਨਪੜ੍ਹ ਰੱਖੋ ਇਹ ਇਸ ਚੀਜ਼ਾਂ ਦੇ ਵਿੱਚ ਉਲਝਾਈ ਰੱਖੋ ਠੀਕ ਹੈ ਅਤੇ ਇਹਨਾਂ ਦੀ ਲੁੱਟ ਕਰੋ ਸਭ ਤੋਂ ਵੱਡੀ ਗੱਲ ਅੱਛਾ ਸ਼ਹਿਰੀ ਲੋਕ ਜਾਂ ਪੜ੍ਹੇ ਲਿਖੇ ਲੋਕ ਵੀ ਇਹਨਾਂ ਦਾ ਸ਼ਿਕਾਰ ਬਣ ਜਾਂਦੇ ਬਿਲਕੁਲ ਜੀ ਬਹੁਤ ਵੱਡੇ ਪੱਧਰ 'ਤੇ ਹੁੰਦੇ ਇਹਨਾਂ ਦਾ ਸ਼ਿਕਾਰ ਇਹ ਲੋਕ ਜੀ ਕਿਉਂਕਿ ਜ਼ਿਆਦਾਤਰ ਸ਼ਹਿਰਾਂ ਦੇ ਸਮਝਦੇ ਅਸੀਂ ਇਹ ਸਮਝਦੇ ਹਾਂ ਵੀ ਅਨਪੜ੍ਹ ਬੰਦਾ ਉਨਾ ਖਤਰਨਾਕ ਨਹੀਂ ਹੈ ਅੰਧ ਵਿਸ਼ਵਾਸ ਵਹਿਮ ਭਰਮ ਫੈਲਾਉਣ ਵਾਸਤੇ ਜਿੰਨਾ ਪੜ੍ਹਿਆ ਲਿਖਿਆ ਬੰਦਾ ਕਿਉਂਕਿ ਪੜ੍ਹੇ ਲਿਖੇ ਨੇ ਲਿਖ ਕੇ ਦੱਸਣਾ ਉਹ ਸਭ ਤੋਂ ਖਤਰਨਾਕ ਹੈ ਅਨਪੜ੍ਹ ਨੇ ਤਾਂ ਲਿਖ ਕੇ ਨਹੀਂ ਰੱਖ ਕੇ ਜਾਣਾ ਅਤੇ ਪੜ੍ਹਿਆ ਲਿਖਿਆ ਲਿਖ ਕੇ ਰੱਖ ਜੂਗਾ ਵੀ ਮੈਂ ਇੱਥੇ ਆਹ ਚੀਜ਼ ਦੇਖੀ ਸੀ ਉਹ ਕਰਾਮਾਤ ਹੈ ਉਹ ਫਲਾਣਾ ਹੁਣ ਉਹਨੂੰ ਉਹ ਤਾਂ ਕਰ ਨਹੀਂ ਸਕਦੇ ਜਿਹੜਾ ਕਰ ਗਿਆ ਆਪਣੇ ਦੇਸ਼ ਦੇ ਵਿੱਚ ਇਸੇ ਕਰਕੇ ਤਾਂ ਵਿਗਿਆਨੀ ਨਹੀਂ ਨਾ ਪੈਦਾ ਹੋਏ ਜੀ ਕੋਈ ਵੀ ਬਾਬੇ ਜਿੰਨੇ ਮਰਜ਼ੀ ਦੇਖ ਲਓ ਤੁਸੀਂ ਵੱਡੇ ਤੋਂ ਵੱਡੇ ਬਾਬੇ ਬੈਠੇ ਉਹਨਾਂ ਦੇ ਮੁਕਾਬਲੇ ਤਾਂ ਅਤੇ ਵਿਗਿਆਨੀ ਇੱਕ ਵੀ ਨਹੀਂ ਸਾਡਾ ਇੱਥੋਂ ਦਾ ਬਹੁਤਾ ਵੱਡਾ ਕੋਈ ਬਰੋਨੋ ਵਰਗੇ ਜਾਂ ਜੋ ਵੀ ਹੈ ਸਾਰੇ ਬਾਹਰ ਦੇ
हाँ जे है तो उन्होंने मुकाबलतन बहुत घट है, उन्हें मुकाबले बहुत घट है जी। फिर भी सानू जे है विज्ञानी साढ़े तो तकनोलॉजी सानू बाहरों ही लेनी पैंदी है जी, हर एक चीज़ की जी जी। उन्हें कि नहीं झाकते हैं असं, विकसित देशों कि नहीं झाकते हैं असं अजे भी। चलो मिंदर जी धन्यवाद थोड़ा, किसी दिन फिर गलबात करा, शुक्रिया जी, धन्यवाद, बहुत बहुत शुक्रिया। सो तुहानू भी उम्मीद करदे कि यह एपीसोड पसंद आया होगा, तैनू शेयर करो, तो दोबारा नवे एपीसोड फिर मिलेंगे सारे दोबारा, फिर तो सत श्री अकाल।